ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪਰਵ ਨੂੰ ਸਮਰਪਿਤ ਗੁਰਦੁਆਰਾ ਬਾਬਾ ਭਾਈ ਨਾਂਗਾ ਜੀ ਪ੍ਰਬੰਧਕ ਕਮੇਟੀ ਅਤੇ NRI ਬੀਰਾਂ ਦੇ ਸਹਿਯੋਗ ਨਾਲ ਪਿੰਡ ਦੰਦੂਵਾਲ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਮਿਤੀ 1 ਦਸੰਬਰ 2019 ਦਿਨ ਐਤਵਾਰ ਸਵੇਰੇ 9 ਵਜੇ ਤੋਂ 3 ਵਜੇ ਤੱਕ ਸਥਾਨ ਗੁਰਦੁਆਰਾ ਬਾਬਾ ਭਾਈ ਨਾਂਗਾ ਜੀ ਪਿੰਡ ਦੰਦੂਵਾਲ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕ ਕਮੇਟੀ ਗੁਰਦੁਆਰਾ ਭਾਈ ਨਾਂਗਾ ਜੀ ਅੰਮ੍ਰਿਤ ਸਿੰਘ ਪ੍ਰਧਾਨ ਨੇ ਦੱਸਿਆ ਕਿ ਸਮੂਹ ਸਾਧ ਸੰਗਤ ਨੂੰ ਅਪੀਲ ਕੀਤੀ ਕਿ ਇਸ ਮੈਡੀਕਲ ਕੈਂਪ ਦਾ ਲਾਹਾ ਲੈਣ। ਇਸ ਮੈਡੀਕਲ ਕੈਂਪ ਵਿੱਚ ECG ਅਤੇ ਸ਼ੂਗਰ ਵਰਗੀਆਂ ਬਿਮਾਰੀਆਂ ਦੇ ਟੈਸਟ ਬਿਲਕੁਲ ਫ੍ਰੀ ਕੀਤੇ ਜਾਣਗੇ ਅਤੇ ਫ੍ਰੀ ਮੈਡੀਸਨ ਦਿੱਤੀ ਜਾਵੇਗੀ। ਇਸ ਮੌਕੇ ਤੇ ਨੰਬਰਦਾਰ ਨਛੱਤਰ ਸਿੰਘ, ਜਗਦੀਸ਼ ਸਿੰਘ, ਰਾਜਵੀਰ ਸਿੰਘ, ਨਵਤੇਜ ਸਿੰਘ, ਤੀਰਥ ਸਿੰਘ, ਅਮੀਰ ਸਿੰਘ, ਸਤਵਿੰਦਰ ਚੰਡੂ, ਅਮਰੀਕ ਸਿੰਘ, ਗੁਰਮੇਲ ਸਿੰਘ ਆਦਿ ਮੌਜੂਦ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਤੀ 1 ਦਸੰਬਰ ਨੂੰ ਗੁਰਦੁਆਰਾ ਬਾਬਾ ਭਾਈ ਨਾਂਗਾ ਜੀ ਵਿਖੇ ਸਮੂਹ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਦੇ NRI ਵੀਰਾਂ ਦੇ ਸਹਿਯੋਗ ਦੇ ਨਾਲ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਰਘਵੀਰ ਸਿੰਘ ਗਿੱਲ ਫ੍ਰੀ ਚੈੱਕਅਪ ਕਰਨਗੇ। ਤੋ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਇਸ ਮੈਡੀਕਲ ਕੈਂਪ ਦੇ ਵਿੱਚ ECG ਅਤੇ ਸ਼ੂਗਰ ਦੇ ਫ੍ਰੀ ਟੈਸਟ ਵੀ ਕੀਤੇ ਜਾਣਗੇ ਅਤੇ ਫ੍ਰੀ ਮੈਡੀਸਨ ਵੀ ਦਿੱਤੀ ਜਾਵੇਗੀ। ਸੋ ਸਾਰੀ ਸੰਗਤ ਨੂੰ ਹੁੰਮ ਹੁਮਾ ਕੇ ਪਹੁੰਚਣ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। 550 ਸਾਲਾ ਸਮਾਗਮ ਜੋ ਬਹੁਤ ਹੀ ਧੂਮਧਾਮ ਨਾਲ ਸਿੱਖ ਸੰਗਤਾਂ, ਨਾਨਕ ਨੇਵਾਲ ਨਾਲ ਸੰਗਤਾਂ ਮਨਾ ਰਹੀਆਂ, ਪਿੰਡ ਦੰਦੂਵਾਲ 1 ਤਰੀਕ ਦਿਨ ਐਤਵਾਰ ਨੂੰ ਉਸ ਦੇ ਸੰਬੰਧ ਦੇ ਵਿੱਚ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਬਹੁਤ ਹੀ ਨਾਮਦਾਰ ਡਾਕਟਰ ਸਾਡੇ ਕੋਲ ਪਹੁੰਚ ਰਹੇ ਨੇ। ਅਤੇ ਅਸੀਂ ਬੇਨਤੀ ਕਰਦੇ ਹਾਂ ਸਭ ਨੂੰ ਕਿ ਆਪੋ ਆਪਣੇ ਉਸ ਕੈਂਪ ਦਾ ਲਾਹਾ ਲਓ, ਅਤੇ ਜਿਸਨੇ ਉਹ ਕੈਂਪ ਦੇ ਵਿੱਚ ਆਉਣਾ, ਜਿਸ ਕਿਸੇ ਨੇ ਵੀ ਉਹ ਆਪਣੀਆਂ ਰਿਪੋਰਟਾਂ ਨਾਲ ਲੈ ਕੇ ਆਵੇ, ਉਸ ਵਿੱਚ ਸ਼ੂਗਰ ਦੇ ਟੈਸਟ, ਦਿਲ ਦੇ ਟੈਸਟ, ਦਿਲ ਦੇ ਜੋ ਹਾਰਟ ਦੇ ਟੈਸਟ ਫ੍ਰੀ ਕੀਤੇ ਜਾਣਗੇ। ਅਸੀਂ ਬਹੁਤ ਹੀ ਅਪੀਲ ਦੇ ਨਾਲ, ਨਿਮਰਤਾ ਦੇ ਨਾਲ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆ ਕੇ 1 ਤਰੀਕ ਦਿਨ ਐਤਵਾਰ ਨੂੰ ਇਸ ਕੈਂਪ ਦਾ ਲਾਹਾ ਲਓ। ਅਸੀਂ ਬਹੁਤ ਹੀ ਧੰਨਵਾਦ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਬੀਰ ਸਿੰਘ ਗਿੱਲ, ਆਕਸਫੋਰਡ ਹੋਸਪਿਟਲ ਜਲੰਧਰ ਤੋਂ ਹਾਰਟ ਅਤੇ ਸ਼ੂਗਰ ਦਾ ਸੁਪਰ ਸਪੈਸ਼ਲਿਸਟ, ਤੁਹਾਡੇ ਸਾਰਿਆਂ ਸਾਹਮਣੇ ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਬੇਨਤੀ ਕਰ ਰਿਹਾ ਕਿ ਗੁਰਦੁਆਰਾ ਭਾਈ ਨਾਂਗਾ ਜੀ ਪਿੰਡ ਦੰਦੂਵਾਲ ਵਿਖੇ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਸਾਡੇ ਵੱਲੋਂ ਆਕਸਫੋਰਡ ਹੋਸਪਿਟਲ ਵੱਲੋਂ ਇੱਕ ਬਹੁਤ ਵੱਡਾ ਮੈਗਾ ਮੈਡੀਕਲ ਚੈੱਕਅਪ ਫ੍ਰੀ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਦਵਾਈਆਂ, ECG, ਸ਼ੂਗਰ ਅਤੇ ਹੋਰ ਟੈਸਟ ਫ੍ਰੀ ਕੀਤੇ ਜਾਣਗੇ। ਸਾਡੇ ਹੋਸਪਿਟਲ ਵੱਲੋਂ ਪੂਰੀ ਟੀਮ ਹੁੰਮ ਹੁਮਾ ਕੇ ਪਹੁੰਚੀਆਂ ਸੰਗਤਾਂ ਦਾ ਪੂਰਾ ਹੀ ਸੇਵਾ ਅਤੇ ਸਤਿਕਾਰ ਕਰੇਗੀ। ਆਪ ਸਭ ਜੀ ਨੂੰ ਮੇਰੀ ਇੱਕ ਵਾਰੀ ਦੁਬਾਰਾ ਬੇਨਤੀ ਆ ਕਿ ਤੁਸੀਂ ਸਾਰੇ 1 ਤਰੀਕ ਨੂੰ, 1 ਦਸੰਬਰ ਨੂੰ ਇਸ ਮਹਾਨ ਕੀਰਤਨ ਦਰਬਾਰ ਦਾ ਹਿੱਸਾ ਬਣੋ
ਅਤੇ ਉੱਥੇ ਉਪਲਬਧ ਮੈਡੀਕਲ ਸੇਵਾਵਾਂ ਦਾ ਫਾਇਦਾ ਉਠਾ ਕੇ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਕਰੋ। ਔਰ ਇੱਥੇ ਮੈਂ ਇੱਕ ਮੈਸੇਜ ਹੋਰ ਵੀ ਦੇਣਾ ਚਾਹੂੰਗਾ ਕਿ ਕੋਈ ਵੀ ਬੰਦੇ ਜਿਨ੍ਹਾਂ ਨੂੰ ਹਾਰਟ ਦੀ, ਦਿਲ ਦੀ ਓਪਰੇਸ਼ਨ ਦੀ ਕਿਸੇ ਡਾਕਟਰ ਨੇ ਕਿਹਾ ਹੈਗਾ, ਸਾਡੇ ਕੋਲ ਪਹੁੰਚੋ। ਅਸੀਂ ਤੁਹਾਡਾ ਬਿਨਾਂ ਓਪਰੇਸ਼ਨ ਤੋਂ, ਬਿਨਾਂ ਸਟੰਟ ਤੋਂ, ਬਿਨਾਂ ਕਿਸੇ ਚੀਰ ਫਾੜ ਤੋਂ, ਖੂਨ ਦਾ ਇੱਕ ਕਤਰਾ ਵਹਾਏ ਬਗੈਰ ਵੀ ਪੂਰਾ ਇਲਾਜ ਕਰਾਂਗੇ ਅਤੇ ਤੁਹਾਨੂੰ ਤੰਦਰੁਸਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।